फत्तू ढींगे दी याद आ सारी फत्तू ढींगे दी याद आ जी इस तो याद आ कयामत का मतलब समा से जिस वे उठों उठ के आया इन्नी कतलो गारत हुई है कि कोई हिसाब नहीं बंदे जड़े आ मतलब जाना बचाने की खातर जी प्यो पुत नूं छड गया मां बच्चे नूं छड गई हर एक नूं जान दा खतरा अपनी दा खतरा सी कि मैं बच जावां थले बंदे ही बंदे सी तुसीं हिसाब ला लो भी किन्ने कतल होए होंगे जिन्हां दे उत्तों दी लंघ के मतलब तुरदे सी ते जदों जिहड़ा दरिया सी ओ खून ना पानी जेड़ा सी खून दे रंग च लाल हो गया जी अगर इन्हां बंदिआं नूं बचाउणा ते मुसलमानां मिलिटरी आई ते फिर जी ओ जेड़े सी बंदे बलोच रेजिमेंट आई ते उन्हां ने इन्हां नूं कढ़िया ते बार्डर तक पहुंचाया ते बहुत बड़ा काफला सी ते बड़ी कतलो गारत हुई ते कतलो गारत इदां दी हुई कि लाशां दे उत्तों दी लंघ के आए आ कोई तड़फंदिया सी किसी जान निकल गई हुई सी ते कोई तड़फदा सी ते औरतां नूं औरतां जिहड़ियां सी उन्हां ने अपनी जान बचाउण दी खातर कोलों बच्चे सुट्टे नंगल बुजुर्गां दे कोल लैके आए आ इन्हां नाल गल्लबात करदे इन्हां ने 47 दी वंड वेखी है ते नाले इन्हां दा आ मज्जां दा फार्म आ ते इह वी तुहानूं विखाउणे नाल गल्लबात करदे ਕੀ ਹਾਲ ਜੀ ਠੀਕ ਠਾਕ ਜੀ ਸ਼ੁਕਰ ਅਲਹਮਦੁਲਿਲਾ ਬੜਾ ਅੱਲਾ ਦੀ ਮਿਹਰਬਾਨੀ ਹੈ ਕੀ ਨਾਮ ਕੀ ਆਪਣਾ ਜੀ ਨਜ਼ੀਰ ਅਹਿਮਦ ਨਜ਼ੀਰ ਅਹਿਮਦ ਤੇਰੇ ਵਾਲਦ ਦਾ ਨਾਮ ਮੰਦਲੀ ਊਠਾਲਾ ਫੱਤੂ ਢਿੰਗਾ ਪਿੰਡ ਫੱਤੂ ਢਿੰਗਾ ਪਿੰਡ ਸੀ ਤੁਹਾਡਾ ਹੁਣ ਪਿੰਡ ਕਿਹੜਾ ਵਾ ਹੁਣ ਪਿੰਡ ਜੱਲਾ ਜਰਮੀਆ ਚੱਕ 83 ਬੇਟਾ ਦਾ ਕੀ ਨਾਮ ਵਲੀਦ ਹਸਨ ਨੰਬਰਦਾਰ ਆ ਜੀ ਚਿਸ਼ਤੀ ਅੱਛਾ ਤੇ ਆਜੋ ਡੱਲਾ ਫੱਤੂ ਢਿੰਗਾ ਜਿਹੜਾ ਕਿਹੜੇ ਜ਼ਿਲ੍ਹੇ 'ਚ ਸੀਗਾ ਜ਼ਿਲ੍ਹਾ ਜਲੰਧਰ ਅੱਛਾ पिंड बहुत वड्डा सी साडा फत्तू ढींगा गलियां बहुत तंग सी उत्थे दो ही मतलब हिंदू सीगे अच्छा प्रभु ते चतरा ना दोनों दी दुकाना सी अच्छा प्रभु ते चतरे दी अच्छा ते ओ सूते पैसे पूसे दे के अच्छा ते मुसलमाना नु जेड़ा सी ओ मतलब गिरवी रख दे सी अच्छा अच्छा जेड़े एक ओरा ले लेंदा सी मुड़ के ओद को लख देने सीगे अच्छा हां ओदी जमीन जां ओदा कोई ना कोई शै जेड़ी सी ओ लेंदे सी पैसा उदां दा सिर रहिंदा सी
जे उन्हें सौ दिता सौ चले भी गया तो सौ फिर सिर दे ओदा ही रहिंदा सी। ब्याज नहीं सी लगता उत्थे दी ज्यादातर हैरानी ते गरीब पार्टी दे कमियार जेड़े सी ना वो साडे पिंड दे विच बहुत ज्यादा सी ते राणी बरादरी सी उत्थे रहिंदी होर कोई नहीं सी। चोरी डंगर करके दूसरे बन्ने वगदा रवे तो पता नहीं सी लगदा भी ए मतलब पिंड दा चोर है डंगर मेरा पिंड च है कि नहीं। एडी मतलब उथे पिंड वड्डा सी गलियां बहुत तंग सी ते समान जेड़ा सी ओ सिरां ते अपने घरां ते आउंदा सी कोई चीज जेड़ी सी ना मतलब गड्डा वगैरा उदों आम गड्डा सी ओ अंदर नहीं सी जा सकदा खोते घुमार हैगे सी तो खोतियां ते सारा काम हुंदा सी गलियां छोटियां सी जो गोबर सटाना तो भी खोतिया नाल ते जो दाने लियानिया तो भी खोतिया नाल ही लियाने। गलियां छोटियां सी गलियां बहुत तंग सी। शहर केड़ा लगदा तुहाडे लागे पप्पू सिंह अमृतसर जी मतलब बिलकुल कंडे ते सी जिले का एंड सी ते अमृतसर सानू लागे सी। दरबार जी उथे साईं बाबा जी इनायत मिया इनायत साहब जी उन्हां दा साल बाद मेला लगदा सी 22 मन दाणे जेड़े सी उस मेले दा खर्चा सी ते खरासा ना पींदे सी ते ਸਾਡੇ ਕੋਲ ਊਠ ਸੀ ਜੀ ਅਸੀਂ ਊਠ ਨਾ ਮਤਲਬ ਉਹ 22 ਮਣ ਦਾਣੇ ਕੱਢ ਕੇ ਉਹਨਾਂ ਨੂੰ ਦਿੰਦੇ ਸੀ ਬਾਬਾ ਜੀ ਹੁਣਾਂ ਨੂੰ। ਅੱਛਾ ਅੱਛਾ ਅਨਾਇਤ ਸ਼ਾਹ ਉਹਨਾਂ ਦਾ ਨਾਮ ਸੀ ਚੜਦਾ ਦਿੰਦਾ ਉਹ ਚੜਦੇ ਬੰਨੇ ਵਾਲੀ ਦਰਬਾਰ ਸੀ ਜੀ ਇਹੜਾ ਬਾਬੇ ਅਨਾਇਤ ਸ਼ਾਹ ਦਾ ਬਾਬੇ ਅਨਾਇਤ ਸ਼ਾਹ ਉਹ ਮੇਲਾ ਲੱਗਦੇ ਭਰਮਾ ਬਹੁਤ ਮੇਲਾ ਸੀ ਜੀ। ਅੱਛਾ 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 ਬਲੀ ਅੱਲਾ ਬੰਦੇ ਸੀ ਉਹਨਾਂ ਦਾ ਫਤਵਾ ਚੱਲਦਾ ਸੀ। ਅੱਛਾ ਅੱਛਾ ਫਤਵਾ ਹਾਂਜੀ ਪਿੰਡ ਚ 4 ਕਲਾਸਾਂ ਵਾਲਾ ਸਕੂਲ ਹੈਗਾ ਸੀ ਜੀ। ਅੱਛਾ ਪ੍ਰਾਇਮਰੀ ਸਕੂਲ ਸੀ। ਅੱਛਾ ਤੇ ਬੱਚੇ ਮਤਲਬ ਉੱਥੇ ਜਿਹੜੇ ਸੀ ਉਦੋਂ ਇੰਨਾ ਪੜ੍ਹਾਈ ਦਾ ਸ਼ੌਕ ਹੀ ਨਹੀਂ ਸੀ। ਅੱਛਾ ਅੱਛਾ ਹਾਂ ਇਹਨੇ ਚੰਦ ਮਤਲਬ ਬੱਚੇ ਜਾਂਦੇ ਸੀ ਮਸਜਿਦਾਂ ਦੇ ਵਿੱਚ ਪੜ੍ਹਦੇ ਸੀ। ਅੱਛਾ ਅੱਛਾ ਤੁਹਾਡੇ ਵੱਡੇ ਕੀ ਕਰਦੇ ਹੁੰਦੇ ਸੀ? ਵੱਡੇ ਜੀ ਸਾਡੇ ਕਾਸ਼ਤਕਾਰ ਹੀ ਸੀ। ਅੱਛਾ ਤੇ ਬਸ ਜ਼ਮੀਨ ਜਿਹੜੀ ਸੀ ਲੋਕਾਂ ਨੂੰ ਦਿੱਤੀ ਹੋਈ ਸੀ। ਬਾਪ ਸਾਡਾ ਇਕੱਲਾ ਸੀ ਤੇ ਉਹ ਤਾਂ ਅਕਸਰ ਸੈਰ ਸਪਾਟਾ ਹੀ ਕਰਦੇ ਰਹਿੰਦੇ ਹੁੰਦੇ ਸੀ। ਪਾਕਿਸਤਾਨ ਚ ਜਦੋਂ ਉਜਾੜੇ ਪਿਆ ਜੀ ਤੇ ਇਹ ਅਫਵਾਹ ਸੀ ਕਿ ਰਿਆਸਤ ਕਪੂਰਥਲਾ ਉੱਠਦਾ ਨਹੀਂ ਗਾ ਤੇ ਇਹ ਲਾਗਲੇ ਲਾਗਲੇ ਪਿੰਡ ਜਿੰਨੇ ਹੈਗੇ ਸੀ ਉਹ ਸਾਰੇ ਸਾਡੇ ਪਿੰਡ ਆਣ ਕੇ ਤੇ ਉਹਨਾਂ ਪੜਾਅ ਲਾ ਲੈ ਕੈਂਪ ਬਣਾ ਲੈ ਤੇ ਉਹ ਫਿਰ ਜਕਦਮ ਜੀ ਇਹ ਐਲਾਨ ਹੋ ਗਿਆ ਵੀ ਫੌਰੀ ਤੌਰ ਤੇ ਇੱਥੋਂ ਉੱਠੋ। ਅੱਛਾ ਜਦੋਂ ਉੱਠੇ ਆ ਤੇ ਇੱਕ ਥਾਣੇਦਾਰ ਸੀ ਕੇਰ ਸਿੰਘ। ਅੱਛਾ ਉਹਦਾ ਨਾਂ ਸੀ ਕੇਰ ਸਿੰਘ। ਉਹਨੇ ਕਿਹਾ ਵੀ ਇਹਨਾਂ ਨੂੰ ਫਤੂ ਢੀਂਗੇ ਵਾਲਿਆਂ ਨੂੰ ਵੱਖ ਕਰ ਦਿਓ ਦੂਸਰਾ ਜਿਹੜਾ ਹੈ ਨਾ ਕਾਫਲਾ ਉਹ ਵੱਖ ਹੋ ਜਾਏ ਤੇ ਜੇ ਉਹ ਫੱਤੂ ਢੀਂਗੇ ਵਾਲਿਆਂ ਬੰਦਿਆਂ ਨੂੰ ਕਿਸੇ ਨੂੰ ਜਾਣ ਨਹੀਂ ਦੇਣਾ ਇਹਨਾਂ ਨੂੰ ਕਤਲ ਕਰਨਾ ਤੇ ਉਹ ਖੁਦ ਵੀ ਨਾਲ ਕਤਲ ਕਰਵਾਉਂਦਾ ਸੀ ਤੇ ਨਾਲ ਸਿੱਖ ਬਰਾਦਰਾਂ ਉਹ ਵੀ ਕਤਲ ਕਰਦੇ ਸੀ ਉਹ ਨਾਲ ਰਲਾਏ ਹੋਏ ਸੀ ਤੇ ਭਰਾ ਭਰਾ ਘਰ ਛੱਡ ਕੇ ਆਏ ਤੇ ਮੁੜ ਕੇ ਉੱਥੋਂ ਤੁਰ ਪਿਆ ਜੀ ਤੇ ਬਹੁਤ ਵੱਡਾ ਕਾਫਲਾ ਸੀ ਤੇ
ਬੜੀ ਕਤਲੋ ਗਾਰਤ ਹੋਈ ਤੇ ਕਤਲੋ ਗਾਰਤ ਏਦਾਂ ਦੀ ਹੋਈ ਕਿ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਆਇਆ ਕੋਈ ਤੜਫਣ ਡਿਆ ਸੀ ਕਿਸੇ ਦੀ ਜਾਨ ਨਿਕਲ ਗਈ ਹੋਈ ਸੀ ਤੇ ਕੋਈ ਤੜਫਦਾ ਸੀ ਤੇ ਔਰਤਾਂ ਨੂੰ ਔਰਤਾਂ ਜਿਹੜੀਆਂ ਸੀ ਉਹਨਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਕੋਲੋਂ ਬੱਚੇ ਸਿੱਟ ਤੇ ਕਤਲੇਆਮ ਜੀ ਇੱਕ ਦੋ ਦਿਨ ਜਿਹੜਾ ਸੀ ਬਹੁਤ ਕਤਲੇਆਮ ਹੋਇਆ ਫਿਰ ਇੱਧਰੋਂ ਡੋਗਰਾ ਮਿਲਟਰੀ ਗਈ ਆ ਤੇ ਉਹਨਾਂ ਨੇ ਵੀ ਉਹ ਹੀ ਨਾਲ ਰਲ ਗਏ ਉਹ ਮੁੜ ਕੇ ਫਿਰ ਇੱਥੋਂ ਪਾਕਿਸਤਾਨ ਦੇ ਵਿੱਚੋਂ ਕਿਹਾ ਵੀ ਅਗਰ ਇਹਨਾਂ ਨੂੰ ਬਚਾਉਣਾ ਬੰਦਿਆਂ ਨੂੰ ਬਚਾਉਣਾ ਤੇ ਮੁਸਲਮਾਨਾਂ ਮਿਲਟਰੀ ਆਈ ਤੇ ਫਿਰ ਜੀ ਉਹ ਜਿਹੜੇ ਸੀ ਬੰਦੇ ਬਲੋਚ ਰੈਜੀਮੈਂਟ ਆਈ ਤੇ ਉਹਨਾਂ ਨੇ ਇਹਨਾਂ ਨੂੰ ਕੱਢਿਆ ਤੇ ਬਾਰਡਰ ਤੱਕ ਪਹੁੰਚਾਇਆ ਤੇ ਜਦੋਂ ਜਿਹੜਾ ਦਰਿਆ ਸੀ ਉਹ ਖੂਨ ਨਾਲ ਪਾਣੀ ਜਿਹੜਾ ਸੀ ਖੂਨ ਦੇ ਰੰਗ ਚ ਲਾਲ ਹੋ ਗਿਆ ਜੀ ਤੇ ਖੂਹਾਂ ਦੇ ਵਿੱਚ ਇਹਨਾਂ ਡੈਰਾਂ ਸਿੱਟੀਆਂ ਹੋਈਆਂ ਸੀ ਤੇ ਛਿੱਪੜੀਆਂ ਦਾ ਪਾਣੀ ਪੀਂਦੇ ਸੀ ਅਕਸਰ ਬੰਦੇ ਕੋਈ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਸੀ ਤੇ ਚੰਦ ਇੱਕ ਮਤਲਬ ਕਿਸੇ ਕੋਈ ਸ਼ੈ ਜਿਹੜੀ ਹੈਗੀ ਸੀ ਕਿਸੇ ਕੋਲ ਦਾਣੇ ਆ ਕੋਈ ਹੋਰ ਇਸ ਤਰ੍ਹਾਂ ਮਤਲਬ ਬਹੁਤ ਮੁਸ਼ਕਿਲ ਨਾਲ ਪਾਕਿਸਤਾਨ ਦੇ ਬਾਰਡਰ ਤੇ ਆਏ। ਅੱਛਾ ਕੇਰ ਸਿੰਘ ਦਾ ਕੀ ਰੋਣਾ ਸੀ? ਕੇਰ ਸਿੰਘ ਦੀ ਗੱਲ ਸੁਣਾਉਂਦੇ। ਕੇਰ ਸਿੰਘ ਜਿਹੜਾ ਸੀ ਜੀ ਉਹ ਕਹਿੰਦਾ ਸੀ ਕਿ ਫੱਤੂ ਢੀਂਗੇ ਆਇਆ ਨੇ ਇਹ ਜਿਹੜਾ ਪੜਾਓ ਇੱਥੇ ਚਾਰ ਦਿਨ ਰੱਖਿਆ ਹੈ ਪੰਜ ਸੱਤ ਦਿਨ ਦਸ ਦਿਨ ਬੈਠਾ ਰਿਹਾ ਇਹਨਾਂ ਕਿਉਂ ਬਾਲਿਆ ਤੇ ਇਸੇ ਵਜ੍ਹਾ ਤੋਂ ਉਹ ਕਹਿੰਦਾ ਸੀ ਕਿ ਫੱਤੂ ਢੀਂਗੇ ਦਾ ਕੋਈ ਬੰਦਾ ਜਿਹੜਾ ਉਹ ਉਹਨੂੰ ਜਾਣ ਨਹੀਂ ਦੇਣਾ ਇਹਨਾਂ ਨੇ ਇਹਨਾਂ ਮੁਸਲਮਾਨਾਂ ਨੂੰ ਪਨਾਹ ਕਿਉਂ ਦਿੱਤੀ ਆ ਇਸ ਵਜ੍ਹਾ ਤੋਂ ਉਹ ਮਤਲਬ ਕਤਲ ਕਰਦਾ ਸੀ ਤੇ ਲੁੱਟ ਮਾਰ ਉਹਨੇ ਕੀਤੀ ਜੀ ਫਿਰ ਉਹ ਖੁਦ ਵੀ ਉਹਦੇ ਗੋਲੀ ਵੱਜੀ ਜਦੋਂ ਬਲੋਚ ਰੈਜੀਮੈਂਟ ਗਈ ਆ ਉਹਦੇ ਉਸ ਜ਼ਮਾਨੇ ਚ 2200 ਰੁਪਇਆ ਉਹਦੀ ਜੇਬ ਚੋਂ ਨਿਕਲਿਆ ਸੀ ਜੀ ਕੇਰ ਸਿੰਘ ਦੀ ਜੇਬ ਚੋਂ ਉਹਨੇ ਲੁੱਟ ਮਾਰ ਕੀਤੀ ਬੰਦਿਆਂ ਕੋਲ ਜਿਹੜਾ ਵੀ ਪੈਸੇ ਜਿਹੜੇ ਸੀ ਜਿਹੜਾ ਮਰ ਜਾਂਦਾ ਸੀ ਫੋੜ ਲੈਂਦੇ ਸੀ ਤੇ ਪੈਸੇ ਕੱਢ ਲੈਂਦੇ ਸੀ। ਅੱਛਾ ਉਹ ਕੇਰ ਸਿੰਘ ਨੂੰ ਮਾਰਿਆ ਬਲੋਚ ਮਿਲਟਰੀ ਨੇ ਆ ਕੇ। ਹਾਂਜੀ। ਅੱਛਾ ਮੁਸਲਮਾਨ ਕਿੰਨੇ ਕੁ ਮਾਰੇ ਗਏ ਸੀ ਜਦੋਂ ਕਾਫਲੇ ਤੇ ਹਮਲਾ ਹੋਇਆ ਸੀ? ਮੁਸਲਮਾਨਾਂ ਦੀ ਜੀ ਤਦਾਦ ਲਾ ਤਦਾਦ ਹੀ ਮਤਲਬ ਜਿਹੜੀ ਆ ਉਹ ਮਾਰੇ ਗਏ ਬਿਲਕੁਲ ਬੰਦੇ ਉੱਤੋਂ ਦੀ ਲਾਸ਼ਾਂ ਦੇ ਲੰਘਦੇ ਸੀ ਤੇ ਥੱਲੇ ਬੰਦੇ ਹੀ ਬੰਦੇ ਸੀ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਕਤਲ ਹੋਏ ਹੋਣਗੇ ਜਿਨ੍ਹਾਂ ਦੇ ਉੱਤੋਂ ਦੀ ਲੰਘ ਕੇ ਮਤਲਬ ਤੁਰਦੇ ਸੀ। ਦੁਬਾਰਾ ਜੀ ਜਦੋਂ ਬਲੋਚ ਰੈਜੀਮੈਂਟ ਚਲੇ ਗਏ ਆ ਉਦੋਂ ਬਾਅਦ ਇਹਨਾਂ ਨੂੰ ਸਕੂਨ ਮਿਲ ਗਿਆ ਤੇ ਸਾਰੇ ਜਿਹੜੇ ਸੀ ਹਮਲੇ ਉਹ ਰੁਕ ਗਏ। ਪਹਿਲਾਂ ਜੀ ਲਾਹੌਰ ਆਏ ਆ ਤੇ ਲਾਹੌਰੋਂ ਫਿਰ ਮਤਲਬ ਲਾਹੌਰ ਕੈਂਪ ਚ ਰਹਿ ਕੇ ਉਥੋਂ ਫਿਰ ਜੀ ਰਾਹ ਦੇ ਵਿੱਚ ਜਗ੍ਹਾ ਬਜਗ੍ਹਾ ਰਹਿ ਕੇ ਤੇ ਚੱਕ ਜਿਹੜਾ ਫੱਤੂ ਮਤਲਬ ਚੱਕ 83 ਡੱਲਾ ਨੰਗਲ ਇੱਥੇ ਆ ਗਏ ਆ। ਇੱਥੇ ਜੀ ਵੈਸੇ ਹੀ ਮਤਲਬ ਆਣ ਕੇ ਬੈਠੇ ਆ ਕੋਈ ਵੱਡਾ ਸਾਡਾ ਇੱਥੇ ਨਹੀਂ ਸੀ। ਪਹਿਲਾਂ ਬਾਘੇ ਵਾਲੇ ਜੀ ਹੈਗਾ ਫੈਸਲਾਬਾਦ ਚ ਉੱਥੇ ਸਾਡਾ ਹੈ ਸੀ ਬੋਲਚਾਲ ਉੱਥੇ ਗਿਆ ਉਹਨਾਂ ਸਾਨੂੰ ਨਹੀਂ ਬਾਲਿਆ ਤੇ ਅਸੀਂ ਫਿਰ ਚੱਕ 83 ਜਾਣ ਕੇ ਬੈਠੇ ਹਾਂ ਤੇ ਉਹਦੇ ਬਾਅਦ ਜੀ ਅਸੀਂ ਇੱਥੇ ਕਲੇਮ ਦਿੱਤਾ ਹੈ ਮਗਰੋਂ ਕਲੇਮ ਆਏ ਆ ਇੱਥੇ ਆਏ ਹਾਂ ਤੇ ਉਹ ਅਸੀਂ ਮੁੜ ਕੇ ਜੀ ਫੈਸਲਾਬਾਦ ਅਮੀਪੁਰ ਰੋਡ ਦੇ ਉੱਤੇ ਘਿਆਰਾ ਹੈ ਛੋਟਾ ਉੱਥੇ ਚਲੇ ਗਏ ਉੱਥੋਂ ਸਾਨੂੰ ਕਿਹਾ ਗੈਰ ਲਾਟੀ ਹੋਈ ਉਹ ਅਸੀਂ ਮੁੜ ਕੇ ਫਿਰ ਇੱਥੇ ਆ ਗਏ
ਇੱਥੇ ਆਇਆ ਤੇ ਇੱਥੇ ਸਾਨੂੰ ਜ਼ਮੀਨ ਨਹੀਂ ਮਿਲੀ। ਤੇ ਬਜ਼ੁਰਗੋ ਤੁਹਾਡੀਆਂ ਅੱਖਾਂ 'ਚ ਅੱਥਰੂ ਆ ਰਹੇ ਹੋਣਾ ਦੇਖਣ ਦਿਆਂ, ਮੈਂ ਅੱਖਾਂ ਲਾਲ ਹੋ ਗਈਆਂ ਰੋ ਕੇ। ਮੰਦਰ ਯਾਦ ਆਇਆ ਤੇ ਉਹ ਪਿੰਡ ਫੱਤੂ ਟਿੰਗਾ ਯਾਦ ਆਉਂਦਾ ਤੁਹਾਨੂੰ? ਫੱਤੂ ਟਿੰਗਾ ਬੜਾ ਯਾਦ ਆਉਂਦਾ ਜੀ, ਦੇਖਣ ਨੂੰ ਦਿਲ ਕਰਦਾ ਫੱਤੂ ਟਿੰਗਾ। ਫੱਤੂ ਟਿੰਗਾ ਦੇਖਣ ਨੂੰ ਯਾਦ ਕਰ ਜੀ ਕਰਦਾ ਜੀ, ਸਾਡੇ ਫੱਤੂ ਟਿੰਗੇ ਦੇ ਵਿੱਚ ਜੀ ਮੇਰਾ ਬਾਪ ਚੌਧਰੀ ਸੀ। ਅੱਛਾ। ਇੱਥੇ ਆਣ ਕੇ ਅਸੀਂ ਮਤਲਬ ਮਿਹਨਤ ਮਜ਼ਦੂਰੀ ਕੀਤੀ, ਸੇਵਾ ਕੀਤੀਆਂ ਲੋਕਾਂ ਦੇ ਨਾਲ ਰਹਿ ਕੇ, ਤੇ ਦੋ ਮਣ ਮਣ ਦਾਣੇ ਮਹੀਨੇ ਦੇ ਦਿੰਦੇ ਸੀ, ਤੇ ਮਿਹਨਤ ਕਰਕੇ ਤੇ ਮੁੜ ਕੇ ਉਹ ਅੱਲਾ ਨੇ ਹੌਲੀ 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 ਭਾਗ ਲਾ ਭਾਗ ਲਾ। ਅੱਥਰੂ ਆਉਂਦੇ ਤੁਹਾਡੀਆਂ ਅੱਖਾਂ ਚੋਂ, ਇਹ ਫੱਤੂ ਢਿੰਗੇ ਦੀ ਯਾਦ ਆ ਸਾਰੀ? ਇਹ ਫੱਤੂ ਢਿੰਗੇ ਦੀ ਯਾਦ ਆ ਜੀ, ਤੇ ਇਸ ਤੋਂ ਯਾਦ ਆ ਕਿ ਇਹ ਕਿਆਮਤ ਦਾ ਮਤਲਬ ਸਮਾਂ ਸੀ ਜਿਸ ਵੇਲੇ ਉੱਥੋਂ ਉੱਠ ਕੇ ਆਇਆ। ਇੰਨੀ ਕਤਲੋ ਗਾਰਤ ਹੋਈ ਹੈ ਕਿ ਕੋਈ ਹਿਸਾਬ ਨਹੀਂ, ਤੇ ਬੰਦੇ ਜਿਹੜੇ ਆ ਮਤਲਬ ਜਾਨਾਂ ਬਚਾਉਣ ਦੀ ਖਾਤਰ ਜੀ ਪਿਓ ਪੁੱਤ ਨੂੰ ਛੱਡ ਗਿਆ, ਮਾਂ ਬੱਚੇ ਨੂੰ ਛੱਡ ਗਈ, ਤੇ ਹਰ ਇੱਕ ਨੂੰ ਜਾਨ ਦਾ ਖਤਰਾ ਆਪਣੀ ਦਾ ਖਤਰਾ ਸੀ ਕਿ ਮੈਂ ਬਚ ਜਾਵਾਂ। ਬੜਾ ਔਖਾ ਵੇਲਾ ਤੁਸੀਂ ਵੇਖਿਆ, ਪਾਕਿਸਤਾਨ ਬੜਾ ਔਖਾ ਬਣਿਆ। ਪਾਕਿਸਤਾਨ ਜੀ ਬਾਬੇ ਕਾਇਦੇ ਆਜ਼ਮ ਦੀ ਇੱਕ ਮਿਹਰਬਾਨੀ ਸੀ, ਉਹਨਾਂ ਬੜੀ ਜੱਦੋਜਹਿਦ ਕੀਤੀ ਇਹਦੇ ਵਿੱਚ। ਡਾਕਟਰ ਅਲਾਮਾ ਇਕਬਾਲ ਨੇ ਇਹਦੇ ਵਿੱਚ ਬਹੁਤ ਹਿੱਸਾ ਲਿਆ ਸ਼ਹਿਰੇ ਸ਼ਹਿਰੀ ਨਾਲ, ਜਿਹਦੀ ਵਜ੍ਹਾ ਤੋਂ ਹਜ਼ਰਤ ਕਾਇਦੇ ਆਜ਼ਮ ਉਹਨਾਂ ਦੀ ਕੋਸ਼ਿਸ਼ਾਂ ਦੇ ਨਾਲ ਪਾਕਿਸਤਾਨ ਬਣਿਆ। ਜਿਹੜੀ ਪਾਕਿਸਤਾਨ ਬਣਨ ਤੋਂ ਬਾਅਦ ਇੱਥੇ ਜਿੰਨੇ ਵੀ ਹੁਕਮਰਾਨ ਆਏ ਆ ਇਹਦੀ ਕਦਰ ਨਹੀਂ ਕਿਸੇ ਨੇ ਵੀ ਕੀਤੀ, ਇਹਨਾਂ ਨੂੰ ਕਦਰ ਕਰਨੀ ਚਾਹੀਦੀ ਆ। ਇਹ ਪਾਕਿਸਤਾਨ ਜਿੱਦਾਂ ਬਣਿਆ ਹੈ ਇਹ ਉਹਨਾਂ ਲੋਕਾਂ ਨੂੰ ਪਤਾ ਜਿਹਨਾਂ ਉੱਥੋਂ ਛੱਡ ਕੇ ਤੇ ਇੱਥੇ ਆਏ ਆ। ਜਿਹੜੇ ਇੱਧਰ ਰਹਿਣ ਵਾਲੇ ਆ ਉਹਨਾਂ ਨੂੰ ਕੋਈ ਨਹੀਂ ਸੀ, ਉਹਨਾਂ ਨੂੰ ਕੋਈ ਤਕਲੀਫ ਨਹੀਂ ਆਈ, ਕੋਈ ਦੁੱਖ ਨਹੀਂ ਆਇਆ। ਉਹਨਾਂ ਜਿਹੜੇ ਹਿਜਰਤ ਕੀਤੀ ਆ ਉਹਨਾਂ ਨੂੰ ਪਤਾ ਕਿ ਪਾਕਿਸਤਾਨ ਕਿੱਦਾਂ ਬਣਿਆ, ਕਿੰਨੀ ਜੱਦੋਜਹਿਦ ਅਲੀ ਜਿਨ੍ਹਾਂ ਨੇ ਕੀਤੀ, ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ। ਅੱਜ ਦੀ ਨਸਲ ਨੂੰ ਕਹਿਣਾ ਚਾਹੁੰਦੇ ਪਾਕਿਸਤਾਨ ਨੂੰ ਕਿਵੇਂ ਨਾਮ ਚ ਰੱਖੀਏ? ਇਹ ਵੇਖੋ ਜੀ, ਅੱਜ ਦੀ ਨਸਲ ਨੂੰ ਇਹ ਚਾਹੀਦਾ ਹੈ ਕਿ ਇਹ ਮੁਸਲਮਾਨ ਮਤਲਬ ਇੱਕ ਰਿਆਸਤ ਬਣੀ ਆ ਪਾਕਿਸਤਾਨ ਤੇ ਅਮਲ ਕਰਨ। ਇਹ ਜਿਹੜਾ ਲੁੱਟ ਘਸੁੱਟ ਤੇ ਚੋਰਾਕਾਰੀ ਤੇ ਡਾਕਾ ਜਨੀ ਤੇ ਸਭ ਕੁਝ ਹੋ ਰਿਹਾ ਹੈ, ਇਹ ਨਵੀਂ ਨਸਲ ਨੂੰ ਚਾਹੀਦਾ ਹੈ ਕਿ ਇਹ ਪਾਕਿਸਤਾਨ ਦੀ ਕਦਰ ਕਰਕੇ ਤੇ ਇਹਨੂੰ ਆਪਣੀ ਮਜ਼ਦੂਰੀ ਕਰਕੇ ਕਮਾ ਕੇ ਖਾਣ। ਫੱਤੂ ਟਿੰਗੇ ਦੇ ਜਿਹੜੇ ਲੋਕ ਸੁਣਦੇ ਆ, ਹਾਂਜੀ, ਕੀ ਸੁਨੇਹਾ ਦੇਣਾ ਚਾਹੁੰਦੇ ਆਪਣੇ ਪਿੰਡ ਦੇ ਲੋਕਾਂ ਨੂੰ? ਤੁਹਾਡੀ ਗੱਲ ਉੱਥੇ ਜਾ ਰਹੀ ਉਸ ਪਿੰਡ 'ਚ? ਅਸੀਂ ਜੀ ਉਹਨਾਂ ਪਿੰਡ ਵਾਲਿਆਂ ਨੂੰ ਸਾਰੇ ਜਿਹੜੇ ਉੱਥੇ ਦੇ ਮਤਲਬ ਉਦੋਂ ਤੇ ਮਸੀਹ ਆ, ਹੁਣ ਉਦੋਂ ਚੂੜੇ ਕਹਿੰਦੇ ਸੀ ਉਹਨਾਂ ਨੂੰ, ਜਾਂ ਚੰਦ ਚੂੜਿਆਂ ਦੇ ਘਰ ਸੀ ਜਾਂ ਹਿੰਦੂ ਸੀ, ਹੋਰ ਕੋਈ ਨਹੀਂ। ਉਹਨਾਂ ਸਾਰਿਆਂ ਨੂੰ ਦੁਆ ਸਲਾਮ ਅਸੀਂ ਕਹਿੰਦੇ ਹਾਂ ਜੀ, ਫਿਰ ਵੀ ਪਿੰਡ ਵੇਖਣਾ ਚਾਹੁੰਦੇ ਹਾਂ ਜੀ। ਬਹੁਤ ਬੜਾ ਪਿੰਡ ਆ ਜੀ, ਉਹਦੇ ਅੱਲਾ ਕਰੇ ਤੇ ਜੇ ਜਾਣਾ ਪਵੇ ਤੇ। ਅੱਛਾ, ਤੁਹਾਡੀਆਂ ਅੱਖਾਂ ਚ ਅੱਜ ਵੀ ਫੱਤੂ ਢਿੰਗੇ ਦੇ ਨਾਂ ਤੇ ਹੰਝੂ ਆਏ ਸੀ? ਬਚਪਨ ਗੁਜ਼ਾਰਿਆ ਉੱਥੇ ਦੇ ਜੰਮੇ ਪਲੇ, ਮਜ਼ਦੂਰੀ ਕੀਤੀ ਆ, ਸਾਨੂੰ ਆਉਂਦਿਆਂ ਨੂੰ 3 ਮਰਬੇ ਜ਼ਮੀਨ ਦੇ ਪੈਣੇ ਸੀ, ਜਿਹੜਾ ਮਰਲਾ ਨਹੀਂ ਮਿਲਿਆ ਇੱਕ ਵੀ, ਕਲੇਮ ਅੱਜ ਵੀ ਸਾਡੇ ਕੋਲ ਆ। ਫਾਰਮ ਮੱਝਾਂ ਦਾ ਜੀ, ਅੱਲਾ ਨੇ ਮਿਹਨਤ ਮਜ਼ਦੂਰੀ ਕੀਤੀ, ਅੱਲਾ ਨੇ ਇਹਦੇ ਵਿੱਚ ਭਾਗ ਲਾਏ, ਇਹ ਫਾਰਮ ਬਣਾਇਆ ਜੀ, ਅੱਲਾ ਕਰੇ ਤੇ ਮਿਹਨਤ ਕਰੀ ਦੀ ਆ, ਅੱਲਾ ਚ ਰੋਜ਼ੀ ਦਿੰਦਾ। ਇਹ ਤਕਰੀਬਨ ਮੱਝਾਂ ਤੇ ਗਾਵਾਂ ਜਿਹੜੀਆਂ ਇਹ ਰਲ ਕੇ 30-32 ਆ,
सारे जानवर रल रूल के जी तकरीबन छोटे वे सौ के लागे जानवर हो जाता जी। दोस्तों असी बाबा जी नज़ीर अहमद इन्हां दे कोलों सुनी 47 दी वंडदी उजाड़ियां दी कहानी। उम्मीद करदे आं अज दी वीडियो अज दा प्रोग्राम तुहानूं पसंद आया होगा। फिर मिलांगे नवें बजुर्गां दे नाल ते नवीं कहानी दे नाल। दुआवां च याद रखियो, जिंदे वास्ते रहो जी, रब रखे।